चली हर सुख है। चल फिर गड्डी से चल अपनी, कड़ी गड्डी चला ये जाना। चल फिर अच्छा चल चलिए आप है गुरुद्वारा साहब चल रहे। चल पता चलो लो जी पहुँच गए आप गुरुद्वारा साहब। तो गुरुद्वारा साहब विखे आप अज आने का मकसद थोड़े साझा करेंगे की आ साडे सत्कारयोग चाची जी मनजीत कौर जी दरिया मनजीत दरिया उन्होंने वालों जो सिलाई सेंटर शुरू किया है गुरु घर विखे नगर दिया मातावां भैन बड़ी गिणती दे इत्थे पहुँचदियां ने हर रोज़ भाई कन्हैया जी सेवा दा ग्रुप वालों ये सिलाई सेंटर शुरू किया गया है। तो साढ़े सत्कारयोग आंटी जी मनजीत दरिया जी नगर दिया सत्कारयोग भैणा नाल सत्कारयोग बीबियां लई ये सिलाई सेंटर शुरू किया गया है। हुण आपां सत्कारयोग आंटी मनजीत दरिया जी नाल दो चार गल्लां सांझियां करांगे ग्रुप अपने ग्रुप वल्लों चलाए जा रहे इस प्रोग्राम बारे ते सिलाई दे कोर्स बारे। सत श्री अकाल आंटी जी। हो ठीक ठाक हो जी? वधिया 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 तुसीं दसो। ते सब तो पहला आंटी तुहाडा धन्नवाद जी तुसीं साढ़े ग्रुप का मान रख्या क्योंकि जिहड़ा तुसीं इह कोर्स करवा रहे हो सिलाई का ये जिथे नगर दियां इन्नियां भैन जुड़ियां ने एक रुजगार का साधन जाने के सीख रही ने एक बहुत बड़ी प्राप्ति है ग्रुप की तो थोड़े तो बिना हो नहीं सकता सीगा तुसीं सहयोग दिता तो इस सिलाई सेंटर के कि बीबिया अपने भैन सरकार जो कि गिणती के हिस्सा ले रही ने। छब्बी कुड़ियां ने कोल। अच्छा जी औरतां भी ने ते बच्चियां भी ने। हाँ जी ते बड़े भी ने। ठीक है सारे सीख रहे हैं बहुत बढ़िया सीख रहे ने। हाँ जी कुड़ियां पूरियां टैलीजेंट ने सीख रही हैं। हाँ जी मतलब के पूरे ध्यान नाल सीख रही ने इहदी गल नहीं उन्होंने समझ भी आ रही है। हाँ जी मैं मतलब के उन्होंने पूछा भी तुहानू समझ आ रहा है? हाँ जी कहिंदी हाँ पूरा वधिया। ये होंदा कि मतलब सिलाई पहला कटिंग भी सिखाई जाती है? हाँ कटिंग भी सिखाई जाती है पहला तरपाई सिखाई जाती है फिर काज बटना। हाँ जी फिर मतलब कि उदू बाद छोटे मोटे सीना सीधिया सीना मारनिया सिखाई। हाँ जी पहला फिर सूट कटिंग करके सलवारा सियानिया सिखाई पहला इन्होंने सीधिया सौना मारनिया। अच्छा जी फिर उदू बाद सूटों का शुरू कर लिया पहला छोटे कपड़े सिखाते फिर बड़े कपड़े सिखा। अज पूरा महीना हो गया जी एक कोर्स शुरू किए तो मेरा चेता किया भी जाके इन्हें वीडियो बनाई जाए तो क्योंकि ग्रुप ने प्रोग्राम शुरू किया तो ग्रुप ने वीडियो तो बनानी होंगी हरेक प्रोग्राम की। सारे पूरे इंटेलीजेंट ने। हाँ जी असं बच्चों सिलाई के नाल असं होर गल्ला भी दस रहे हैं। हाँ जी उन्होंने जिंदगी बारे। हाँ जी उन्होंने आने बारे भविख बारे। हाँ जी सारा कुछ दस रहे हैं असं दस रहे हैं भी मजबूरी में यह काम बहुत जरूरी है। हाँ जी जो कि मतलब कि यह काम सीखना घर बह के औरत कर सकती है कई बार अपने बच्चों में मजबूरियां पै जाती है। हाँ जी भी वह भी इन्होंने सिखा रहे हैं रोजगार करना तो वधिया रोजगार होर कोई नहीं। हाँ जी मैं बच्चों कह रही हूँ मैं अपनी जिंदगी मतलब के सिलाई दी कोर्स नाल मैं बहुत वधिया कट रही हूँ भी मतलब कोई मुसीबत आ सकती है। हाँ जी रब ना करे तो भी आपकी जिंदगी आपका भविष्य पूरा वधिया शान नाल गुजार सकते हो। आंटी जी एक गल जे हुण इह सारियां भैणां सिख गईआं सिलाई तो फिर तुहानूं नहीं घाटा पऊगा पिंड दे विच तुहानूं कपड़े घट आउणगे? मैं पता मैं मतलब 60 साल की होने वाली हाँ। हाँ जी मैं चाहनी हाँ कि मैं अपने पिंड च रह के अपने बच्चों लिए हाँ अपने बच्चों लिए भी कुछ कर सका। हाँ तो मैं अपना जो मेरा गाना भी वह मैं सारा बढ़ सका। हरेक मन च यही होंगे जी भी सारे ने सीख लिया फिर मैनू घट कपड़े आने मैं पैसे घट बढ़ने
ਪਤਾ ਮੈਂ ਜਿੱਦਾਂ ਦੀ 1 ਮਹੀਨਾ ਹੋ ਗਿਆ ਮੈਂ ਕੱਪੜੇ ਸਿਲਾਈ ਕਰਦੀ ਆ ਨਾ ਮੈਂ ਉਦੋਂ ਮੈਂ ਪਹਿਲਾਂ 2-3 ਸੂਟ ਸਿਲਾਈ ਕਰਦੀ ਸੀ ਹੁਣ ਮੈਂ ਸਿਰਫ 1 ਸੂਟ ਸਿਲਾਈ ਕਰਦੀ ਆ ਕਿਉਂਕਿ ਮੇਰੇ ਸੇਹਤ ਦੇ ਹਿਸਾਬ ਨਾਲ ਵੀ ਮੈਂ 1 ਸੂਟ ਹੀ ਸਿਲਾਈ ਕਰਦੀ ਆ ਪਰ ਮੈਂ ਫੇਰ ਵੀ ਇਨਾਂ ਨਾਲੇ ਬੁਣਨ ਨਾਲੇ ਖੜੀ ਆ ਹਾਂਜੀ ਹਾਂ ਬੱਚਿਆਂ ਨੂੰ ਮੈਂ ਬੰਨਣਾ ਚਾਹੁੰਦੀ ਆ ਮੈਂ ਪਹਿਲਾਂ ਵੀ ਸੈਂਟਰ ਲਾ ਚੁੱਕੀ ਆ ਆਪਣੇ ਬੱਚਾ ਆਪਣੇ ਪਿੰਡ 'ਚ ਜਿਹੜੀਆਂ ਇੱਥੇ ਇਸ ਟਾਈਮ ਸੈਂਟਰ ਲਾ ਰਹੀਆਂ ਨੇ ਸਾਰੀਆਂ ਭੈਣਾਂ ਇਹ ਸਾਰੇ ਧਿਆਨ ਨਾਲ ਸਿੱਖ ਰਹੀਆਂ ਨੇ ਪੂਰਾ ਵਧੀਆ ਵਧੀਆ ਕੋਈ ਬੱਚਾ ਨਹੀਂ ਵਿਚੇ ਇਦਾਂ ਦਾ ਹੈਗਾ ਵੀ ਜਿਹੜਾ ਨਹੀਂ ਸਿੱਖ ਰਿਹਾ ਹਾਂਜੀ ਸਾਰੇ ਬਹੁਤ ਵਧੀਆ ਸਿੱਖ ਰਹੇ ਨੇ ਹੋਰ ਜਿਹੜੇ ਲੋਕ ਆਉਂਦੇ ਆ ਜਿਨ੍ਹਾਂ ਨੂੰ ਮਜਬੂਰੀ ਆ ਜਾਣੀ ਕਿ ਜਿਹੜੇ ਕਟਿੰਗ ਕੁਟਿੰਗ ਲੈ ਕੇ ਆ ਜਾਂਦੇ ਆ ਮੇਰੇ ਕੋਲ ਪਿੰਡ 'ਚ ਹਾਂਜੀ ਉਹਨਾਂ ਦਾ ਵੀ ਮੈਂ ਕੱਟ ਦਿੰਦੀ ਜਿਹੜੇ ਜਾਣੀ ਸਿਲਾਈ ਸੈਂਟਰ ਤੋਂ ਬਾਹਰ ਨੇ ਉਹ ਵੀ ਆ ਕੇ ਸਹਾਇਤਾ ਮੰਗ ਸਕਦੇ ਨੇ ਕਰਦੇ ਨੇ ਕਰਦੇ ਉਹਨਾਂ ਦੀ ਸਹਾਇਤਾ ਉਹਨਾਂ ਸਾਥ ਵੀ ਤੁਸੀਂ ਕਰਦੇ ਹੋ ਜਿਹੜਾ ਕੋਈ ਮਿਲਦਾ ਮੈਂ ਕਹਿ ਸਕਦੀ ਹਾਂ ਵੀ ਜੇ ਤੁਸੀਂ ਘਰੇ ਕੱਪੜੇ ਸੀਨੇ ਆ ਹਾਂਜੀ ਤੁਸੀਂ ਕਟਿੰਗ ਕਰਵਾ ਲਓ ਜਦੋਂ ਤੱਕ ਮੈਂ ਸੈਂਟਰ ਲਾਇਆ ਹੈ ਦੇਖੋ ਜੀ ਇੱਕ ਤਾਂ ਇਹ ਕੰਮ ਸਿੱਖ ਜਾਣਗੀਆਂ ਇੱਕ ਅੱਗੇ ਵੀ ਰੁਜ਼ਗਾਰ ਮੰਨ ਲਓ ਵਿਆਹ ਕੇ ਕਿਸੇ ਹੋਰ ਘਰੇ ਜਾਣਗੀਆਂ ਸਹੁਰੇ ਘਰ ਜਾਣਗੀਆਂ ਉੱਥੇ ਨਾਲੇ ਤਾਂ ਆਪਦਾ ਰੁਜ਼ਗਾਰ ਚਲਾਉਣਗੀਆਂ ਨਾਲੇ ਇਹਨਾਂ 'ਚ ਇੰਨੀ ਕੁ ਕਾਬਲੀਅਤ ਹੋ ਗਈ ਵੀ ਸੈਂਟਰ ਵੀ ਚਲਾ ਸਕਦੀਆਂ ਨੇ ਚਲਾ ਸਕਦੇ ਸੈਂਟਰ ਮੇਰੀ ਪਹਿਲਾਂ ਸਿੱਖਿਆ ਕੁੜੀਆਂ 10 ਕੁੜੀਆਂ ਸੈਂਟਰ ਲਾਉਂਦੀਆਂ ਅੱਛਾ ਜੀ ਆਪਦੇ ਸਹੁਰੇ ਘਰ ਜਾ ਕੇ ਬਹੁਤ ਵਧੀਆ ਗੱਲ ਆ ਜੀ ਇਹ ਕਿਉਂਕਿ ਉਹਨਾਂ ਨੇ ਮਾਵਾਂ ਨੇ ਜਿਹੜੀਆਂ ਉਹ ਉਹਨਾਂ ਨੇ ਬੱਚਿਆਂ ਨੂੰ ਕਹਿ ਰਹੀਆਂ ਨੇ ਵੀ ਛੋਟੀਆਂ ਭੂਆ ਇੱਥੇ ਸਿੱਖਿਆ ਨੇ ਤੁਸੀਂ ਵੀ ਸਿੱਖੋ ਹਾਂਜੀ ਜਾਨੀ ਤੁਸੀਂ ਇਹ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਹੈ ਜੀ ਤੁਹਾਡੀ ਅਤੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਕਿਉਂਕਿ ਤੁਸੀਂ ਗਰੁੱਪ ਦੇ ਕਹੇ 'ਤੇ ਜਾਣੀ ਗਰੁੱਪ ਦੇ ਮੈਂਬਰਾਂ ਦੇ ਜਾਣੀ ਕਹਿਣੇ 'ਤੇ ਤੁਸੀਂ ਇਹ ਕੋਰਸ ਸ਼ੁਰੂ ਕੀਤਾ ਪਾ ਕੇ ਜਾਣੀ ਕਿ ਮੈਨੂੰ ਆਪਣੇ ਮਤਲਬ ਕਿ ਆਪਣੀ ਇੰਨੀ ਖੁਸ਼ੀ ਮਿਲਦੀ ਹੈ ਬੱਚਿਆਂ ਨਾਲ ਗੁਜ਼ਾਰ ਕੇ ਜਿਹੜੇ ਮੈਂ 3 ਘੰਟੇ ਗੁਜ਼ਾਰਦੀ ਹਾਂ ਹਾਂਜੀ ਵੀ ਬਹੁਤ ਅੱਛੇ ਗੁਜ਼ਾਰਦੀ ਹਾਂ ਅੱਛੇ ਜ਼ਿੰਦਗੀ 'ਚ ਟੈਂਸਾਂ ਇੰਨੀਆਂ ਹੁੰਦੀਆਂ ਨੇ ਮੈਂ ਇਹਨਾਂ ਨਾਲ ਸਭ ਕੁਛ ਭੁੱਲ ਜਾਂਦੀ ਹਾਂ ਅਤੇ ਬਹੁਤ ਵਧੀਆ ਮੈਨੂੰ ਅੱਛਾ ਲੱਗਦਾ ਅਤੇ ਬੱਚੇ ਜਦੋਂ ਖੁਸ਼ ਹੋ ਜਾਂਦੇ ਫਿਰ ਮੈਂ ਇੱਕ ਪਰਿਵਾਰ ਦੀ ਤਰ੍ਹਾਂ ਮਾਹੌਲ ਬਣ ਜਾਂਦਾ ਜੀ ਅਤੇ ਐਂ ਜਿਵੇਂ ਮੰਨ ਲਓ 3-4 ਘੰਟੇ ਦੀ ਕਲਾਸ ਆ ਜੀ ਨਹੀਂ ਕਰਦਾ ਵੀ ਉੱਠਣ ਨੂੰ ਜੇ ਸਿੱਧੀ ਜਾਈਏ ਅਤੇ ਜਾਣੀ ਲੰਬੀ ਕਲਾਸ ਹੋਵੇ ਪੂਰੀ ਹਰ ਕੋਈ ਬੱਚਾ ਜੇ ਕਿ ਬੱਚਾ ਹੈ ਵੀ ਇੱਥੇ ਗੁਮਰਾਹ ਜਾਂ ਕੋਈ ਗੱਲਬਾਤ ਵੀ ਹੈ ਤਾਂ ਅਸੀਂ ਬੱਚੇ ਨੂੰ ਪੂਰੇ ਪਿਆਰ ਨਾਲ ਪੂਰੇ ਧਿਆਨ ਨਾਲ ਪੂਰੇ ਜਾਣੀ ਪਿਆਰ ਨਾਲ ਅਸੀਂ ਉਹਨੂੰ ਦੱਸਦੇ ਹਾਂ ਵੀ ਆਹ ਚੀਜ਼ ਗਲਤ ਹੈ ਆਹ ਚੀਜ਼ ਸਹੀ ਇਹਨਾਂ ਬੱਚਿਆਂ ਤੋਂ ਇਲਾਵਾ ਜਿਹੜੇ ਤੁਹਾਡੇ ਕੋਲ ਮੰਨ ਲਓ ਸਤਿਕਾਰਯੋਗ ਬੀਬੀ ਆਉਂਦੀਆਂ ਨੇ ਤੁਹਾਡੀ ਉਮਰ ਦੀਆਂ ਜਿਹੜੀਆਂ ਇਹਨਾਂ ਤੁਹਾਡਾ ਸਾਥ ਦੇਣ ਆਉਂਦੀਆਂ ਨੇ ਉਹਨਾਂ ਦਾ ਵੀ ਤੁਸੀਂ ਧੰਨਵਾਦ ਕਰਨਾ ਚਾਹੋਗੇ ਜਿਵੇਂ ਮੰਨ ਲਓ ਕਰਨਾ ਬਹੁਤ ਚਾਹੁੰਦੀ ਹਾਂ ਕਿਉਂਕਿ ਮੈਨੂੰ ਸਾਥ ਮਿਲਦਾ ਕਿਉਂਕਿ ਇੰਨੇ ਬੱਚੇ ਸਾਹਮਣੇ 26 ਬੱਚੇ ਸਾਹਮਣੇ ਸੌਖੀ ਗੱਲ ਨਹੀਂ ਹੈਗੀ ਹਾਂਜੀ ਅਤੇ ਉਹ ਮੇਰੇ ਨਾਲ ਆਉਂਦੀਆਂ ਨੇ ਅਤੇ ਮੈਨੂੰ ਉਤਸ਼ਾਹ ਮਿਲਦਾ ਉਹਨਾਂ ਕੋਲ ਹਾਂਜੀ ਮੰਨ ਲਓ ਇੱਕ ਉਹ ਮਨਜੀਤ ਕੌਰ ਜੀ ਹੋਵੇ ਅਤੇ ਦਲਜੀਤ ਕੌਰ ਜੀ ਹੋਵੇ ਦਲਜੀਤ ਕੌਰ ਆਉਂਦੇ ਆ ਹੋਰ ਵੀ ਬੀਬੀਆਂ ਮਤਲਬ ਕੁੜੀਆਂ ਨਾਲ ਵੀ ਆ ਜਾਂਦੀਆਂ ਨੇ ਅੱਛਾ ਜੀ ਉਹਨਾਂ ਦੀ ਮਾਵਾਂ ਆਉਂਦੀਆਂ ਉਹਨਾਂ ਦੇ ਮਾਪੇ ਵੀ ਆ ਜਾਂਦੇ ਜੀ ਬਾਕੀ ਅਸੀਂ ਜਸਮੀਰਾ ਭੈਣ ਜੀ ਨੇ ਉਹਨਾਂ ਦਾ ਵੀ ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿਉਂਕਿ ਉਹ ਸਾਨੂੰ ਆਏ ਸੀ ਅਤੇ ਉਹਨਾਂ ਇੱਥੇ ਸਾਰਾ ਉਤਸ਼ਾਹ ਦੇ ਕੇ ਜਾਂਦੇ ਆ ਕਿ ਤੁਸੀਂ ਕੰਮ ਸਿਖਾਓ ਅਸੀਂ ਤੁਹਾਡਾ ਸਾਥ ਦੇਵਾਂਗੇ ਠੀਕ ਹੈ ਜੀ ਜਾਣੀ ਕਿ ਐਂ ਇਹ ਮੰਨ ਲਓ ਵੀ ਤੁਹਾਨੂੰ ਹੁਣ ਤੱਕ ਪੂਰਾ ਵਧੀਆ ਹੰਗਾਰਾ ਮਿਲਿਆ ਇਸ ਜਿਹੜੇ ਸਿਲਾਈ ਸੈਂਟਰ ਤੁਸੀਂ ਸ਼ੁਰੂ ਕੀਤਾ ਮੈਨੂੰ ਕੋਈ ਪ੍ਰੋਬਲਮ ਨਹੀਂ ਮੈਨੂੰ ਬਹੁਤ ਖੁਸ਼ੀ ਹੋਈ ਆ ਅਤੇ ਬੱਚੇ ਮੇਰੇ ਬਹੁਤ ਵਧੀਆ ਨੇ ਜਿਹੜੇ ਮੈਨੂੰ ਹੋਰ ਵੀ ਲੋਕ ਨੇ ਉਹ ਵੀ ਕਹਿੰਦੇ ਆ ਵੀ ਬਹੁਤ ਅੱਛਾ ਕੰਮ ਕੀਤਾ ਨਹੀਂ ਠੀਕ ਹੈ ਜੀ ਹੁਣ ਆਪਾਂ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਆਪਾਂ ਮਾੜਾ ਚੱਲੀਏ ਇੱਧਰ ਦੇਖੀਏ ਹਾਂਜੀ ਵੀ ਤੁਸੀਂ ਕਿਹੜਾ ਕਿਹੜਾ ਕੀ ਹਿਸਾਬ ਕਿਤਾਬ ਆ ਜੀ ਆਪਣੇ ਸਿਲਾਈ ਸੈਂਟਰ ਹਾਂਜੀ ਮਾੜਾ ਦੱਸੋ ਜੀ ਬੱਚੇ ਹਾਂ ਤੁਸੀਂ ਭਾਈ ਕਿੰਨਾ ਸਿੱਖ ਗਏ ਤੁਸੀਂ ਸਾਨੂੰ ਮਤਲਬ ਕਿ ਵਧੀਆ ਲੱਗਦਾ ਬਹੁਤ ਵਧੀਆ ਲੱਗਦਾ ਸਿੱਖ ਰਹੇ ਹੋ ਕੁਛ ਕੋਈ ਪ੍ਰੋਬਲਮ ਤਾਂ ਨਹੀਂ ਸਾਨੂੰ ਅੱਛਾ ਵਧੀਆ ਮਤਲਬ ਕਿ ਸਿੱਖ ਰਹੇ ਹੋ ਤੁਸੀਂ ਹੋਰ ਕੀ ਤੁਸੀਂ ਸਿੱਖਿਆ ਪਲਾਜ਼ੋ ਵਗੈਰਾ ਸਿੱਖਿਆ ਅਤੇ ਸੂਟ ਕੁਛ ਦੱਸੋ ਤੁਸੀਂ ਬੱਚਿਆਂ ਨੂੰ ਰਾਟਾ ਬਣਾਈ ਵਧੀਆ ਅੱਛਾ ਬਣਾਈ ਪੂਰਾ ਵਧੀਆ ਸਿੱਖ ਰਹੇ ਹੋ ਟੀਚਰ ਵਧੀਆ ਸਿਖਾ ਰਿਹਾ ਤੁਹਾਨੂੰ ਜੋਸ਼ ਨਾਲ ਬੋਲੋ ਪੂਰਾ ਕੋਈ ਪ੍ਰੋਬਲਮ ਤਾਂ ਨਹੀਂ ਭਾਈ ਪਵਨ ਇਹ ਸਾਡੀ ਕੁੜੀ ਪੂਰੀ ਇੰਟੈਲੀਜੈਂਟ ਹੈ ਇਹ ਪਹਿਲਾਂ ਵੀ ਆਉਂਦਾ ਸੀ ਇਹਨਾਂ ਨੂੰ ਤੇ ਇਹ ਹੁਣ ਵੀ ਬਹੁਤ ਵਧੀਆ ਸਿੱਖ ਰਹੇ ਨੇ ਦੱਸ ਵੀ ਰਹੇ ਨੇ ਬੱਚਿਆਂ ਨੂੰ ਵਧੀਆ ਗੱਲ ਹੈ ਬੱਚਿਆਂ ਨੂੰ ਸਹਾਇਤਾ ਕਰ ਰਹੇ ਨੇ ਜਿਹੜੇ ਬੱਚੇ ਸਾਡੇ ਕੋਲ ਕੁੜੀਆਂ ਹੈਗੀਆਂ ਨੇ ਜਿਹੜੀਆਂ ਪਹਿਲਾਂ ਸਿੱਖ ਰਹੀਆਂ ਸੀ ਉਹ ਆਪਣੇ ਸਾਰੇ ਮਤਲਬ ਕਿ ਦੂਜੇ ਬੱਚਿਆਂ ਨੂੰ ਵੀ ਸਿਖਾ ਰਹੀਆਂ ਨੇ ਐਸੀ ਗੱਲ ਨਹੀਂ ਹੈ ਦੱਸਦੀਆਂ ਨੇ ਇੱਕ ਦੂਜੇ ਨੂੰ ਠੀਕ ਹੈ ਜੀ ਜਿਹੜੀਆਂ ਜਿਹਨਾਂ ਨੂੰ ਆਉਂਦੇ ਆ ਜਿਹੜੇ ਕਿ ਮਤਲਬ ਕਿ ਪਜਾਮੇ ਕੁੜਤੇ ਚਾਹੁੰਦੀਆਂ ਨੇ ਪਲਾਜ਼ੋ ਵਗੈਰਾ ਸਿੱਖਣਾ ਚਾਹੁੰਦੀਆਂ ਨੇ ਹਾਂਜੀ ਤੇ ਸੂਟ ਉਹਨਾਂ ਨੂੰ ਆਉਂਦੇ ਸੀ ਠੀਕ ਹੈ ਜੀ ਤੇ ਉਹ ਦੂਜੇ ਬੱਚਿਆਂ ਦੀਆਂ ਪੂਰੀ ਸਹਾਇਤਾ ਕਰਦੇ ਵਧੀਆ ਗੱਲ ਹੈ ਜੀ ਹਾਂਜੀ ਆਹ ਆਂਟੀ ਜੀ ਬੈਠੇ ਨੇ ਜੀ ਇਹ ਤੁਹਾਡਾ ਸਾਡੇ ਮਨਜੀਤ ਕੌਰ ਨੇ ਚੈੱਕਰ ਨੇ ਇਹ ਹਾਂਜੀ ਚੈੱਕਰ ਹਾਂਜੀ ਇਹ ਚੈੱਕਰ ਸਾਹਿਬ ਨੇ ਜੀ ਇਹ ਸਾਨੂੰ ਮਤਲਬ
ਐਂ ਮੰਨ ਲਓ ਵੀ ਗਰੁੱਪ ਵੱਲੋਂ ਬਿਠਾਏ ਗਏ ਨੇ ਹਾਂ ਵੈਰੀ ਗੁੱਡ ਠੀਕ ਹੈ ਠੀਕ ਹੈ ਜੀ ਨਹੀਂ ਵਧੀਆ ਗੱਲ ਚਾਹੀਦਾ ਜੀ ਚਾਹੀਦਾ ਜੀ ਚਾਹੀਦਾ ਜੀ ਅਤੇ ਇੱਧਰ ਠੀਕ ਹੈ ਜੀ ਬਹੁਤ ਜਾਣੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮਾੜਾ ਜਿਹਾ ਨਾ ਹਾਂਜੀ ਪਹਿਲਾਂ ਇੱਧਰ ਲਾਉਣੀ ਫਿਰ ਇੱਦਾਂ ਲਾ ਕੇ ਇਹ ਪਾਈਪਿੰਗ ਲਾ ਤੂੰ ਗਲਤ ਲਾ ਰਹੀ ਸਹੀ ਸਹੀ ਤੂੰ ਬੱਬੂ ਇਹ ਕਮੀਜ਼ ਚ ਢੋਈਆਂ ਪਾ ਰਹੀ ਅੱਛਾ ਜੀ ਅੱਛਾ ਜੀ ਬਣਾਇਆ ਜੀ ਠੀਕ ਹੈ ਜੀ ਇੱਥੋਂ ਸਿੱਖ ਕੇ ਬਣਾਇਆ ਵਧੀਆ ਗੱਲ ਹੈ ਜੀ ਬਹੁਤ ਵਧੀਆ ਗੱਲ ਹੈ ਬਹੁਤ ਅੱਛਾ ਨਹੀਂ ਠੀਕ ਹੈ ਨਹੀਂ ਵਧੀਆ ਗੱਲ ਗਿਆਨ ਤਾਂ ਚਾਹੀਦਾ ਜੀ ਠੀਕ ਹੈ ਜੀ ਕੱਟਣਾ ਹਾਲੇ ਜਿਹੜੀ ਲਿਖੀ ਬੈਠੇ ਲਿਖੀ ਬੈਠੇ ਹਾਂ ਹਾਂ ਇਹ ਨਾਮ ਲਿਖੀ ਨਾਮ ਲਿਖਦੇ ਆ ਨਾਮ ਲਿਖਿਆ ਸਾਰਾ ਇਹਨੇ ਨਾਮ ਲਿਖਿਆ ਅਤੇ ਕੱਟਣਾ ਇਹਨਾਂ ਨੇ ਪਜਾਮੀਆਂ ਕੱਟੀਆਂ ਹਨ ਅੱਛਾ ਜੀ ਬੱਚਿਆਂ ਦੀਆਂ ਪਜਾਮੀਆਂ ਕੱਟੀਆਂ ਨੇ ਠੀਕ ਹੈ ਇਹ ਵੀ ਟੌਪ ਬਣਾ ਰਹੇ ਕਿਹੜਾ ਤੁਸੀਂ ਨਾ ਜਿਹਨੇ ਪਹਿਲੇ ਦਿਨ ਕੋਰਸ ਸ਼ੁਰੂ ਹੋਇਆ ਸੀ ਉਹ ਅਖਬਾਰਾਂ ਤੇ ਕਟਿੰਗ ਵੀ ਕਰ ਰਹੇ ਸੀ ਉਹ ਕੀ ਹਿਸਾਬ ਕਿਤਾਬ ਹੈ ਜਾਨੀ ਉਹ ਅਖਬਾਰਾਂ ਤੇ ਪਹਿਲਾਂ ਇਹਨਾਂ ਨੂੰ ਕੱਟਾਂ ਵਗੈਰਾ ਇਹਨਾਂ ਨੂੰ ਕਟਿੰਗ ਸਿਖਾਈ ਸੀ ਅੱਛਾ ਜੀ ਹਾਂ ਇਹ ਕਟਿੰਗ ਕਮੀਜ਼ਾਂ ਦੀ ਕਟਿੰਗ ਨਹੀਂ ਹੁੰਦੀ ਉਹ ਸਿਖਾਈ ਸੀ ਜਾਨੀ ਜਦੋਂ ਇਹ ਕੋਰਸ ਸ਼ੁਰੂ ਕਰਨਾ ਅਖਬਾਰ ਤੇ ਕੈਂਚੀ ਬਸ ਦੋ ਚੀਜ਼ਾਂ ਚਾਹੀਦੀਆਂ ਪਹਿਲਾਂ ਕੈਂਚੀ ਅਖਬਾਰ ਇੰਚੀ ਟੇਪ ਅੱਛਾ ਜੀ ਕਾਪੀ ਸੈਂਸ ਨਾਪ ਜਿਹੜੀ ਹਾਂਜੀ ਅਤੇ ਅਖਬਾਰਾਂ ਤੇ ਅਸੀਂ ਵੀ ਮਤਲਬ ਥੋੜ੍ਹਾ ਥੋੜ੍ਹਾ ਗੋਲ ਗੋਲ ਕਰਕੇ ਕੱਟਣੇ ਅਤੇ ਨਿਸ਼ਾਨ ਲਾਉਣੇ ਸਿਖਾਉਂਦੇ ਸੀ ਵੀ ਨਿਸ਼ਾਨ ਕਿੱਦਾਂ ਲਗਾਈਏ ਠੀਕ ਹੈ ਜੀ ਵੀ ਕਮੀਜ਼ ਦੇ ਜੈਂਪਰ 'ਤੇ ਨਿਸ਼ਾਨ ਕਿੱਦਾਂ ਲਗਾਈਏ ਹਾਂਜੀ ਦੋ ਦਿਨ ਇਹਨਾਂ ਨੂੰ ਇਹ ਸਿਖਾਇਆ ਉਸ ਬਾਅਦ 'ਚ ਕੱਪੜਾ ਪੁਰਾਣੇ ਕੱਪੜੇ 'ਤੇ ਸਿਖਾਇਆ ਫਿਰ ਨਵੇਂ ਕੱਪੜੇ ਠੀਕ ਹੈ ਠੀਕ ਹੈ ਪਹਿਲਾਂ ਛੋਟੇ ਕੱਪੜੇ ਵੀ ਛੋਟੇ ਕੱਪੜੇ ਸਿਖਾਏ ਫਿਰ ਉਸ ਬਾਅਦ 'ਚ ਵੱਡੇ ਜੈਂਪਰਾਂ ਦੇ ਅਤੇ ਪੁਰਾਣੇ ਕੱਪੜਿਆਂ 'ਤੇ ਸਿਖਾਇਆ ਇਹਨਾਂ ਨੇ ਪੁਰਾਣੇ ਕੱਪੜਿਆਂ 'ਤੇ ਕਟਿੰਗ ਕਰਕੇ ਫਿਰ ਨਵੇਂ ਖਰਾਬ ਕਰਨ ਲੱਗੇ ਸਾਨੂੰ ਬਹੁਤ ਉਤਸ਼ਾਹ ਕੀਤਾ ਗਾ ਉਹ ਬਹੁਤ ਮਦਦ ਕਰ ਰਹੇ ਸਾਡੀ ਉਹਨਾਂ ਨੇ ਸ਼ੁਰੂਆਤ ਕੀਤੀ ਆ ਵੀ ਮੈਂ ਚਾਹੁੰਦੀ ਹਾਂ ਉਹ ਇਸ ਤਰ੍ਹਾਂ ਦੇ ਕੰਮ ਵੀ ਇਸ ਤਰ੍ਹਾਂ ਦੇ ਮਤਲਬ ਕਿ ਬੱਚਿਆਂ ਨੂੰ ਵੀ ਬਹੁਤ ਲਾਹ ਲੈ ਰਹੇ ਨੇ ਉਹ ਵੀ ਅਤੇ ਪੁੰਨ ਵੀ ਹੈ ਅਤੇ ਨਾਲੇ ਇਹਦੇ ਵਿੱਚ ਸਾਰਾ ਕੁਛ ਹੀ ਹੈ ਅਤੇ ਬਾਕੀ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰੇ ਗਰੁੱਪ ਦਾ ਬਹੁਤ ਧੰਨਵਾਦ ਜੀ ਗਰੁੱਪ ਨੂੰ ਬਹੁਤ ਮਤਲਬ ਕਿ ਬਹੁਤ ਅਸੀਂ ਉਹਨਾਂ ਨਾਲ ਪ੍ਰਸ਼ੰਸਾ ਕਰਦੇ ਹਾਂ ਉਹਨਾਂ ਦੀ ਅਤੇ ਵੀ ਅੱਛਾ ਕੰਮ ਕਰ ਰਹੇ ਹਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਆਂਟੀ ਜੀ ਮਨਜੀਤ ਦਰਿਆ ਜੀ ਉਹਨਾਂ ਨੂੰ ਉਹਨਾਂ ਦੀ ਸੈਲਰੀ ਦੇਣਗੇ ਸਾਡੇ ਭਾਈ ਘਨੱਈਆ ਜੀ ਸੇਵਾ ਦਾ ਗਰੁੱਪ ਦੇ ਐੱਨ ਆਰ ਆਈ ਵਿੰਗ ਦੇ ਮੈਂਬਰ ਰਣਜੀਤ ਸਿੰਘ ਗਰੇਵਾਲ ਜੀ
बहुत बहुत धन्यवाद जी, रणजीत सिंह जी का भी, आंटी जी का भी, उन्होंने सपुत्र का भी बहुत बहुत धन्यवाद जी। सो सारिया सत्कारयोग भैणों का भी धन्यवाद जिहड़ियां लगातार इत्थे सिलाई सेंटर के हर रोज़ गुरु घर विखे आ के सिलाई सीखदियां हन। सो बहुत बहुत धन्यवाद जी, धन्यवाद तुहाडा भी बहुत बहुत धन्यवाद। वाहिगुरू जी का खालसा, वाहिगुरू जी की फतेह। सारिया बीबिया भैनों बेनती की जाती है कि जे अपनी अपना अज के दिन की पार्टी है तो छपिंदर सिंह बोपर आए उन्होंने घर पोते की दात बख्शी है, मालक ने उन्होंने तो पोते की दात बख्शी है, उन्होंने उन्होंने खुशी की पार्टी के सू पार्टी कर रहे हैं। अज की पार्टी है समोसे आ, हाँ जी, ब्रैड आ, पेस्ट्रिया ने। धन्यवाद सारे। सरदार सुखिंदर सिंह जी बोपा राय नंबरदार साहब, उन्होंने परमात्मा ने पोतरे की दात बख्शी है, तो उस खुशियां मुख रखते हुए उन्होंने वालों जिहड़ी संगत गुरद्वारा साहिब विखे सिलाई का कोर्स कर आउंदी हन माइया बीबिया, उन्होंने लिए समोसे ब्रैड और पेस्ट्रियां का लंगर लाया गया है। तो हरमन सिंह धालीवाल का बहुत बहुत धन्यवाद। हेलो चाचा जी, सुनो सारी कमेटी वालों माइया मातावां भैणां वालों भी बधाइयां आ चुकियां ने।